से मिट नहीं सकती, ये वो रोशन सितारे हैं जो क्यामत तक चमकेंगे। संत जरनैल सिंह जी खालसा पिंडरां वालियां दी गल ते हमेशा ही स्टेजा तो हुंदी रहनी है प्यारियो। एक तस्वीर वो है जिहड़ी तस्वीर दी हस्ती कुछ समय बाद खत्म हो जाती है। एक तस्वीर हुंदी है इखलाक दी, किरदार दी, धर्म दी, उहनू कोई भी हस्ती जिहड़ी है मिटा नहीं सकती क्योंकि वह इखलाक ते खड़ी है ना। ਉਹਨੂੰ ਰੰਗ ਇਖਲਾਕ ਦੇ ਉੱਚੇ ਕਿਰਦਾਰ ਦੇ ਦੀਨ ਦੇ ਸਵਿਮਾਨ ਦੇ ਧਰਮ ਦੇ ਚੜੇ ਹੋਏ ਨੇ। ਦੂਈਆਂ ਤਸਵੀਰਾਂ ਜਿਹੜੀਆਂ ਬਣੀਆਂ ਹੁੰਦੀਆਂ ਨੇ ਦੂਜੀਆਂ ਤੀਜੀਆਂ ਉਹ ਕੁਝ ਚਿਰਾਂ ਬਾਅਦ ਫਿੱਕੀਆਂ ਪੈ ਜਾਂਦੀਆਂ ਨੇ, ਉਹਨਾਂ ਦੇ ਰੰਗ ਫਿੱਕੇ ਪੈ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਬਦਲਣਾ ਵੀ ਪੈਂਦਾ ਕਈ ਵਾਰੀ। ਤੇ ਅਸੀਂ ਇੱਕ ਤਸਵੀਰ ਲਾਈ ਹੁੰਦੀ ਹੈ ਫਿਰ ਸਾਡਾ ਮਨ ਹੁੰਦਾ ਹੈ ਕਿ ਰਹਿ ਨਹੀਂ ਦਈਏ ਹੁਣ ਦੁਬਾਰਾ ਕੀ ਠੀਕ ਹੀ ਹੈ ਕਿ, ਪਰ ਇਹ ਤਸਵੀਰ ਤੇ ਸਾਡੇ ਦਿਲਾਂ ਵਿੱਚ ਹੈ ਨਾ ਜੋ ਕੌਮ ਲਈ ਉਹਨਾਂ ਨੇ ਕੀਤਾ ਹੈ। ਹੁੰਦੇ ਆਸ਼ਕ ਆਜ਼ਾਦੀ ਦੇ ਮਰਦ ਜਿਹੜੇ ਸ਼ਹਾਦਤ ਦਾ ਸ਼ੌਂਕ ਹੋਵੇ ਹੱਸ ਹੱਸ ਤਸੀ ਉਹ ਸਹਿ ਸਕਦੇ। ਅੱਜ ਹੈ ਨੀ ਸੰਤ ਸੰਤ ਜਰਨੈਲ ਸਿੰਘ ਵਰਗੇ ਜਿਹੜੇ ਹੱਕਾਂ ਲਈ ਸਰਕਾਰ ਨਾਲ ਰਹਿ ਸਕਦੇ। ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚ ਕਰ ਧੰਨਵਾਦ। ਸਮਾਂ ਆ ਗਿਆ ਨਹੀਂ ਦੇ ਰਿਹਾ, ਨਿਯਤ ਕੀਤਾ ਸਮਾਂ ਸਮਾਪਤ ਹੈ। ਸਮੇਂ ਦੀ ਕਦਰ ਕਰਕੇ ਸ਼ਬਦਾਂ ਨੂੰ ਸੰਕੋਚਦੇ ਹਾਂ ਜੀ। ਧੰਨਵਾਦ ਜਿੱਥੇ ਆਪ ਸੰਗਤ ਦਾ ਉੱਥੇ ਕੋਟਾਨ ਕੋਟ ਕੋਟ ਵਾਰ ਧੰਨਵਾਦ ਹੈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਹਜ਼ੂਰੀ ਵਿੱਚ ਕੁਝ ਬੋਲਣ ਦੇ ਸਮਰੱਥ ਹੋ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਹਾਂ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦਾ ਵੀ ਧੰਨਵਾਦ ਹੈ ਜਿੱਥੇ ਵਿਸ਼ੇਸ਼ ਕਰਕੇ ਉੱਥੇ ਭਗਤ ਧੰਨਾ ਜੱਟ ਸੁਸਾਇਟੀ ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਵਿੱਚ 3 ਤਰੀਕ ਨੂੰ ਇੱਕੋ ਹੀ ਹਫ਼ਤਾ ਹੈ ਮੇਰੇ ਕੋਲ, ਉਸ ਤੋਂ ਬਾਅਦ ਮੈਂ ਕੈਨੇਡਾ ਜਾਣਾ। 3 ਮਈ ਨੂੰ ਐਤਵਾਰ ਵਾਲੇ ਦੀਵਾਨ ਦੇ ਵਿੱਚ ਭਗਤ ਧੰਨਾ ਜੱਟ ਸੁਸਾਇਟੀ ਵੱਲੋਂ ਜਿਹੜੇ ਪਿਛਲੇ 15 ਸਾਲਾਂ ਤੋਂ ਹੀ ਜਿੱਥੇ ਇੱਥੇ ਆਪ ਸੰਗਤਾਂ ਵਿੱਚ ਵਿਚਰ ਕੇ ਅਮੈਰੀਕਾ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਬਹੁਤ ਸਾਰੀਆਂ ਐਸੀਆਂ ਸੇਵਾਵਾਂ ਨਿਭਾਈਆਂ ਨੇ ਜਿਨ੍ਹਾਂ ਦੇ ਨਾਲ ਕਮਿਊਨਿਟੀ ਦਾ ਮਾਣ ਉੱਚਾ ਹੋਇਆ, ਸਿਰ ਉੱਚਾ ਹੋਇਆ। ਉੱਥੇ ਬਹੁਤ ਸਾਰੇ ਰਾਗੀਆਂ, ਢਾਡੀਆਂ ਅਤੇ ਕਵੀਸ਼ਰਾਂ ਨੂੰ ਗੋਲਡ ਮੈਡਲ ਦੇ ਕੇ ਸਨਮਾਨ ਕੀਤਾ ਗਿਆ। ਇਹ ਢਾਡੀ ਕਲਾ ਨੂੰ ਉਤਸ਼ਾਹਿਤ ਕਰਨਾ ਹੈ ਪਿਆਰਿਓ, ਨਹੀਂ ਤਾਂ ਪਤਾ ਹੈ ਆਪ ਜੀ ਨੂੰ ਕਿ ਇੱਥੇ ਅਸੀਂ ਹਰ ਇੱਕ ਬੰਦਾ ਜਿਹੜਾ ਧੰਦੇ ਨਾਲ ਜੁੜਿਆ ਹੋਇਆ, ਨਾਲ ਧੰਦਾ ਵੀ ਅਤੇ ਨਾਲ ਧਰਮ ਵੀ। ਭਗਤ ਧੰਨਾ ਜੱਟ ਸੁਸਾਇਟੀ ਵੱਲੋਂ ਆਉਣ ਵਾਲੇ 3 ਤਰੀਕ ਨੂੰ ਦਾਸ ਦੇ ਸਮੁੱਚੇ ਜਥੇ ਨੂੰ ਗੋਲਡ ਮੈਡਲ ਦੇ ਕੇ ਸਨਮਾਨ ਕਰਨਾ ਹੈ। ਇਹ ਆਪ ਸੰਗਤ ਤੱਕ ਜਾਣਕਾਰੀ ਭਾਈ ਸਾਹਿਬ ਹੋਣਾ ਨੇ, ਸੈਕਟਰੀ ਸਾਹਿਬ ਹੋਣਾ ਸਰਦਾਰ ਕੁਲਦੀਪ ਸਿੰਘ ਢਿੱਲੋਂ ਸਾਹਿਬ ਹੋਣਾ ਨੇ ਵੀ ਦਿੱਤੀ, ਮੈਂ ਵੀ ਸਾਂਝੀ ਕਰਨੀ ਚਾਹੁੰਦਾ ਸੀ ਉਹਨਾਂ ਵੱਲੋਂ ਸਤਿਕਾਰ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰਾ ਆਪਣਾ ਪਰਿਵਾਰ ਜਿਹਨਾਂ ਉੱਤੇ ਹਮੇਸ਼ਾ ਸਾਨੂੰ ਮਾਣ ਹੈ ਪਿਆਰਿਓ ਕਿ ਅਸੀਂ ਜੇ ਜੁੜੇ ਹੋਏ ਹਾਂ ਇਸ ਕਲਾ ਦੇ ਨਾਲ। ਅਤੇ ਕੁਝ ਐਸੇ ਪਰਿਵਾਰ ਹੁੰਦੇ ਆ ਜਿਨ੍ਹਾਂ ਦੇ ਕੋਲੋਂ ਸੀਨਾ ਮਸੀਨਾ ਅਸੀਸਾਂ ਮਿਲਦੀਆਂ ਰਹਿੰਦੀਆਂ ਨੇ। ਮੈਂ ਧੰਨਵਾਦ ਕਰਦਾ ਹਾਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸੁਰਿੰਦਰ ਸਿੰਘ ਜੀ ਬੈਠੇ ਨੇ ਮੇਰਾ ਆਪਣਾ ਪਿੰਡ ਜਿਹੜਾ ਉਸ ਪਿੰਡ ਤੋਂ, ਇਹਨਾਂ ਨੇ ਬਹੁਤ ਸਾਰਾ ਸਤਿਕਾਰ ਅਤੇ